ਲਓ ਵੀ ਦੋਸਤੋ ਸਾਰੀਆਂ ਘੋੜੀਆਂ ਦੇ ਆਪਾਂ ਪੈਰ ਬਣਵਾਤੇ ਆ, ਜਿਵੇਂ ਕਿ ਤੁਸੀਂ ਪਹਿਲਾਂ ਹੁਣ ਵੀਡੀਓ ਦੇ ਵਿੱਚ ਦੇਖੀਆਂ ਕਲਿੱਪਾਂ। ਤੇ ਜਿਹੜੀ ਕਿ ਵੀਡੀਓ ਬਣਾਉਣ ਦਾ ਮੇਰਾ ਮਕਸਦ ਸੀਗਾ, ਮੈਂ ਕਿਹਾ ਨਾਲੇ ਤੁਹਾਨੂੰ ਦਿਖਾ ਦਈਏ ਵੀ ਘੋੜੀਆਂ ਦੇ ਪੈਰ ਬਣਵਾਏ ਆ। ਤੇ ਨਾਲੇ ਜੇ ਤੁਸੀਂ ਵੀ ਘੋੜੀਆਂ ਜੇ ਤੁਹਾਡੇ ਰੱਖੀਆਂ ਟ੍ਰਿਮਿੰਗ ਕਰਾਉਂਦੇ ਰਿਹਾ ਕਰੋ। ਸਾਡੇ ਹੁਣ ਨਾ ਥੋੜ੍ਹਾ ਜਿਹਾ ਜਾਣੀ ਲੇਟ ਹੋ ਗਈ ਸੀ ਇਸ ਵਾਰੀ ਟ੍ਰਿਮਿੰਗ, ਕਿਉਂਕਿ ਹੋ ਸਕਦਾ ਵੀ ਮਹੀਨਾ ਹੀ ਜ਼ਿਆਦਾ ਟੱਪ ਗਿਆ ਹੋਵੇ। ਘੋੜੀਆਂ ਦੇ ਪੈਰ ਬਾਹਲੇ ਜ਼ਿਆਦਾ ਨਜਾਇਜ਼ ਜੀ ਵਧੇ ਪਏ ਸੀ, ਖਰਾਬ ਹੋਏ ਪਏ ਸੀ। ਇਸ ਕਰਕੇ ਤੁਸੀਂ ਵੀ 2-2.5 ਤੋਂ 3 ਮਹੀਨਿਆਂ ਦੇ ਵਿੱਚ ਘੋੜੀਆਂ ਦੇ ਪੈਰ ਬਣਵਾ ਦਿਆ ਕਰੋ। ਹੁਣ ਆਪਾਂ ਲਵਾਉਣੀਆਂ ਨੇ ਖੁਰੀਆਂ ਆਪਣੀਆਂ ਘੋੜੀਆਂ ਦੇ 3-4 ਦਿਨਾਂ ਦੇ ਵਿੱਚ ਬਾਈ ਆਊਗਾ ਤੇ ਖੁਰੀਆਂ ਲਾ ਜੂਗਾ। ਤਿੰਨਾਂ ਘੋੜੀਆਂ ਦੇ ਜਿਹੜੀਆਂ ਰਾਈਡਿੰਗ ਵਾਲੀਆਂ ਨੇ, ਹੁਣ ਦਿਨਾਂ ਦਾ ਬਦਲਾਅ ਤੁਹਾਨੂੰ ਪਤਾ ਹੋਣ ਲੱਗ ਪਿਆ, ਯਾਨੀ ਕਿ ਮੌਸਮ ਦੇ ਵਿੱਚ ਫਰਕ ਪੈਣ ਲੱਗ ਪਿਆ। ਇਸ ਕਰਕੇ ਹੁਣ ਰਾਈਡਿੰਗ ਦੇ ਵੀਡੀਓ ਜਲਦ ਆਇਆ ਕਰਨਗੇ ਆਪਣੇ ਚੈਨਲ ਤੇ। ਰਾਈਡਿੰਗ ਜਿਵੇਂ ਕਿ ਆਪਣੀ ਇੱਕ ਆਹ ਘੋੜੀ ਖੜੀ ਆ, ਅੰਦਰ ਘੋੜੀ ਖੜੀ ਹੈ ਨੀਲੀ ਰਾਈਡਿੰਗ ਵਾਸਤੇ, ਤੇ ਇਹਨਾਂ ਘੋੜੀਆਂ 'ਤੇ ਰਾਈਡਿੰਗ ਕਰਿਆ ਕਰਾਂਗੇ। ਤੇ ਬਾਕੀ ਇਹਨਾਂ ਦੀਆਂ ਤੁਸੀਂ ਪਹਿਲਾਂ ਵੀ ਰਾਈਡਿੰਗ ਦੀਆਂ ਵੀਡੀਓ ਦੇਖੀ ਆ। ਤੇ ਆਹ ਘੋੜੀ ਆਪਣੀ ਥੋੜ੍ਹੀ ਜਿਹੀ ਜਿਹੜੀ ਲਾਲ ਹੈ ਖਰਾਬ ਕਰਦੀ ਆ, ਇਹਨੂੰ ਵੀ ਸੂਤ ਕਰ ਲਾਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਅੱਗੇ ਬਹੁਤ ਘੈਂਟ ਵੀਡੀਓ ਆਉਣ ਵਾਲੀਆਂ ਨੇ। ਹੋਪ ਕਰਨਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, ਬਾਏ ਬਾਏ।